ਲਓ ਜੀ ਅੱਜ ਦਾ ਮੇਲਾ ਸੀ, ਆਪਾਂ ਉਹਨਾਂ ਨੇ ਬੁਲਾਇਆ ਹੈ। ਲਵੇ ਮੁੰਡਾ ਫੌਜੀ ਭਰਤੀ ਹੋ ਗਿਆ, ਕੀ ਨਾਂ? ਜੋਬਨ ਜੀਤ ਸਿੰਘ। ਅੱਛਾ, ਉਹਨਾਂ ਦੇ ਬਾਪੂ ਨੇ ਪੈਸੇ ਦਿੱਤੇ। ਚਲੋ ਬਈ, ਬਾਬਾ ਹੋਰ ਕਿਰਪਾ ਕਰੇ ਥੋੜ੍ਹੀ ਵੀ। ਲਾਉਣਾ ਮੈਂ ਸਾਰੇ ਲਾਊਂਗਾ ਹੁਣ। ਪੱਕਾ ਇਹੀ ਲਾ ਦਾ ਚੱਕ ਫਿਰ ਤੇਰੇ ਤੋਂ ਸ਼ੁਰੂ ਕਰਦਾ ਗੱਲ, ਬਾਕੀ ਬਾਅਦ 'ਚ ਦੇਖਦੇ। ਕਿਉਂਕਿ ਅਕਸਰ ਦੁਨੀਆਂ ਦੇ ਉੱਤੇ ਜਦੋਂ ਬੰਦਾ ਤਰੱਕੀ ਕਰਦਾ ਉਹਦੇ ਪਿੱਛੇ ਉਹਦੇ ਦੋਸਤ ਮਿੱਤਰ ਹੁੰਦੇ ਨੇ ਸ਼ੁਰੂ ਦੇ ਵਿੱਚ, ਅਤੇ ਜਦੋਂ ਤਰੱਕੀ ਕਰ ਜੇ ਤਾਂ ਫਿਰ ਜੇ ਉਹ ਆਪਣੇ ਮਿੱਤਰਾਂ ਨੂੰ ਭੁੱਲ ਜੇ, ਉਹਨਾਂ ਯਾਰਾਂ ਦੋਸਤਾਂ ਨੂੰ ਜਿਨ੍ਹਾਂ ਨੇ ਸੰਘਰਸ਼ ਦੇ ਸਮੇਂ 'ਤੇ ਸਾਥ ਦਿੱਤਾ, ਫਿਰ ਉਦੋਂ ਇਹ ਗੱਲਾਂ ਆਉਂਦੀਆਂ ਨੇ। ਅੱਜ ਬਿਨਾਂ ਹੀ ਪਛਾਣੇ ਕੋਲੋਂ ਲੰਘ ਕੇ ਜੋ ਮਿਲਦੇ ਸੀ ਟੋਲ ਟੋਲ ਕੇ ਆ ਜਾਓ। ਅੱਜ ਬਿਨਾਂ ਹੀ ਪਛਾਣੇ ਕੋਲੋਂ ਲੰਘ ਗਏ, ਅੱਜ ਬਿਨਾਂ ਹੀ ਪਛਾਣੇ ਕੋਲੋਂ ਲੰਘ ਗਏ, ਜੋ ਮਿਲਦੇ ਸੀ ਤੋੜ ਤੋੜ ਗਏ, ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰਦੇ, ਕੋਲੋਂ ਦੀ ਲੰਘੇ ਬਿਨਾਂ ਬੋਲ ਕੇ, ਕੋਲੋਂ ਦੀ ਲੰਘੇ ਬਿਨਾਂ ਬੋਲ ਕੇ, ਕਦੇ ਸਾਹਾਂ ਤੋਂ ਪਿਆਰਾ ਸੀ ਆਖਦੇ, ਅੱਜ ਅਸੀਂ ਕੌਣ ਹੋ ਗਏ, ਪਿਆਰ ਚਾਹੁੰਦੇ ਸੀ ਪਿੱਛੋਂ ਦੀ ਹਵਾ ਬਾਰੇ ਕਾ, ਉਰੇ ਬਾਰੀ ਕੌਣ ਹੋ ਗਏ, ਹੁਣ ਸਾਰੀਆਂ ਵੀ ਉਹਨਾਂ ਬੰਦ ਕੀਤੀਆਂ, ਹੁਣ ਸਾਰੀਆਂ ਵੀ ਉਹਨਾਂ ਬੰਦ ਕੀਤੀਆਂ, ਸਾਨੂੰ ਸੋਨੇ ਤੋਂ ਵੀ ਮਹਿੰਗੇ ਮੁੱਲ ਦੱਸ ਕੇ, ਸਾਨੂੰ ਸੋਨੇ ਤੋਂ ਵੀ ਮਹਿੰਗੇ ਮੁੱਲ ਦੱਸ ਕੇ, ਕੱਖਾਂ ਦੇ ਪਾ ਗਏ ਤੋਲ ਕੇ,
ਮੈਨੂੰ ਫੜਾਓ, ਤੈਨੂੰ ਨਹੀਂ ਫੜਾ ਦੀ, ਪਰ ਮੇਰੀ ਬੇਇੱਜ਼ਤੀ ਵੀ ਨਾ ਕਰਦੀ ਹੁਣ। ਇਹੀ ਤਾਂ ਕਮਾਲ, ਉਹੀ ਗੱਲ ਹੋ ਗਈ ਬੇਅੰਤ ਸਿੰਘ, ਕਹਿੰਦਾ ਗੱਠੜੀ ਦੇ ਦਿੱਤੀ। ਬਹੁਤ ਬਹੁਤ ਮਿਹਰਬਾਨੀ ਤੁਹਾਡੀਆਂ ਦੁਆਵਾਂ, ਕਿਉਂਕਿ ਇਹ ਆ ਸਟੇਜ ਨਾ ਤਾਂ ਜਿੱਦ ਨਾਲ ਮਿਲਦੀ ਹੈ, ਨਾ ਵੋਟਾਂ ਨਾਲ ਮਿਲਦੀ ਹੈ, ਕਿਉਂ ਬਾਈ? ਇਹ ਤੁਹਾਡੇ ਪਿਆਰ ਨਾਲ। ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਸਾਰਿਆਂ ਦਾ, ਭੈਣਾਂ ਭਰਾਵਾਂ ਦਾ। ਇੱਧਰ ਭੈਣਾਂ ਬੈਠੀਆਂ ਹੁਣ ਤੁਹਾਡੇ ਵਾਲਾ ਗਾਣਾ ਗਾਉਣ ਲੱਗਿਆ, ਉਹਨਾਂ ਵਾਲੇ ਦਿਨ ਤਾਂ ਮੈਨੂੰ ਪਤਾ ਮੁੱਕ ਜਾਣਗੇ ਕਿ ਅਸੀਂ ਚਰਖੇ ਚੁਰਖਿਆਂ ਜਿਹੇ ਵਾਲੇ ਗਾਣੇ ਗਾਉਂਦੇ ਹੁੰਦੇ, ਕਦੇ ਤੀਆਂ ਤੂਆਂ ਦੇ ਗਾ ਲੈਂਦੇ, ਕੁੜੀਆਂ ਦੀਆਂ ਗੱਲਾਂ, ਤਿਉਹਾਰਾਂ ਦੀਆਂ ਗੱਲਾਂ। ਪਰ ਹੁਣ ਵਕਤ ਬਦਲ ਗਿਆ, ਅੱਗੇ ਜਦੋਂ ਕੈਸਟ ਹੁੰਦੀ ਉਹਦੇ ਵਿੱਚ ਜਦੋਂ ਗਾਣੇ ਪਾਉਣੇ ਪੈਂਦੇ, ਬੜਾ ਦਿਮਾਗ ਲਾਉਣਾ ਪੈਂਦਾ, 8 ਜਾਂ 9 ਗਾਣੇ ਹੁੰਦੇ, ਫਿਰ ਵਿੱਚ ਮਿੱਤਰਾਂ ਦਾ ਨਾਂ ਚੱਲਦਾ ਵੀ ਨੱਚਣ ਵਾਲਾ ਵੀ ਹੋਵੇ, ਵਿੱਚ ਸੈਡ ਸੌਂਗ ਵੀ ਹੋਵੇ, ਅਤੇ ਕੋਈ ਦੁਨੀਆਦਾਰੀ ਦੀ ਗੱਲ ਹੋਵੇ, ਸਾਡੇ ਸਮਾਜ ਦੀ। ਇੱਕ ਗੀਤ ਇਹੋ ਜਿਹਾ ਜ਼ਰੂਰ ਹੁੰਦਾ ਜਿਹਦੇ ਵਿੱਚ ਸਾਡੇ ਸੱਭਿਆਚਾਰ, ਸਾਡੇ ਰੀਤੀ ਰਿਵਾਜ਼, ਸਾਡੇ ਆਪਣੇ ਵਿਰਸੇ ਦੀ ਗੱਲ ਕੀਤੀ ਜਾਂਦੀ, ਜਿਵੇਂ ਫੁਲਕਾਰੀਆਂ ਦੀ ਗੱਲ ਹੋ ਗਈ, ਕੈਂਠਿਆਂ ਦੀ ਗੱਲ ਹੋ ਗਈ, ਕੁੜੀਏ ਨਹੀਂ ਸੱਗੀ ਫੁੱਲ ਵਾਲੀ ਹੈ, ਕੈਂਠੇ ਵਾਲਾ ਪੁੱਛੇ ਤੇਰਾ ਨਾਂ। ਇੱਦਾਂ ਮੈਂ ਵੀ ਜ਼ਿੰਦਗੀ 'ਚ 2 ਗਾਣੇ ਗਾਏ, ਇੱਕ ਪਿੱਛੇ ਜੇ ਗਾਇਆ ਜਦੋਂ ਟੇਪ ਆਈ ਮੇਰੀ, ਜੰਜੀਰੀ ਪਤਾ ਨਹੀਂ ਨਾਂ, ਝਾਂਜਰ ਉਹਦਾ ਕੁਛ ਇੱਦਾਂ ਦਾ ਨਾਂ ਸੀ, ਵੀ ਮੈਂ ਚਾਦਰ ਕੱਢਦੀ ਬੈਠੀ ਦਰਵਾਜ਼ੇ ਪਾਵਾਂ ਮੋਰ। ਹੁਣ ਕਈ ਭੈਣਾਂ ਨੇ ਤਾਂ ਮੇਰਾ ਖਿਆਲ ਉਹ ਦੌਰ ਦੇਖਿਆ ਹੋਣਾ, ਚਾਦਰਾਂ ਫੁਲਕਾਰੀਆਂ ਵਾਲਾ, ਕਈ ਨੇ ਕੱਢੀਆਂ ਹੋਣੀਆਂ, ਸਾਡੀਆਂ ਮਾਮਾ ਸਮਾਨ ਲੇਡੀਜ਼ ਬੈਠੀਆਂ, ਕਈ ਨੇ ਵੈਸੇ ਬਚਪਨ 'ਚ ਦੇਖਿਆ ਹੋਣਾ ਉਹ ਕੁਛ ਹੁੰਦਾ। ਤਾਂ ਬਚਪਨ ਦਾ ਸਮਾਂ ਹਰ ਇੱਕ ਨੂੰ ਪਿਆਰਾ ਲੱਗਦਾ, ਅਤੇ ਇੱਕ ਰੋਮੈਂਟਿਕ ਜਿਹਾ ਗੀਤ ਹੈ, ਚਾਦਰ ਆਪ ਸਭ ਦੀ ਨਜ਼ਰ ਕਰਦਾ। ਸੋ ਆ ਸਕਦਾ ਮਾਣ ਦਿਓਗੇ, ਪਿਆਰ ਦਿਓਗੇ।